कुबेर केसरी देख रहे दोस्तों सारयां नूं प्यार भरी सत श्री अकाल। बड़ी खुशी की गल है कि अज साडे इस लाइव प्रोग्राम दे विच डॉक्टर करमजीत सिंह जो कि वाइस चांसलर हैं जगत गुरु नानक देव पंजाब स्टेट ओपन यूनिवर्सिटी पटियाला दे। देखो जिन्हां बारे सारी दुनिया जानती है कि आखिर उन्होंने इस मुकाम तक पहुँचने लई किन्ना संघर्ष किया, किन्नियां मुश्किलों का सामना किया और अज जिस पोस्ट के उपर काम कर रहे हैं कुबेर केसरी उन्होंने सलाम करता है। जेकर असी उन्होंने एजुकेशन क्वालिफिकेशन देखिए तो एम कॉम और PhD इन फाइनेंस हासिल की हुई है। तो डॉक्टर साहब थोड़ा इस लाइव दे विच बहुत बहुत स्वागत है। असी सत श्री अकाल सर, सब तो पहले असं थोड़े को पूछना चाहवांगे कि जगत गुरु नानक देव पंजाब स्टेट ओपन यूनिवर्सिटी पटियाला दा ब्रीफ च बताओ भी इस बारे की है। जगत गुरु नानक देव पंजाब स्टेट ओपन यूनिवर्सिटी ये पंजाब सरकार की पहली ओपन यूनिवर्सिटी है। इस दे विच पंजाब सरकार ने उपराला किया कि 550 वरा जिहड़ा सी गुरु नानक साहब मना रहे सी उहदे विच उन्होंने ये ओपन यूनिवर्सिटी लैके आंदी पंजाब दे विच और ये हिंदुस्तान की 14वीं ओपन यूनिवर्सिटी है। इस तो पहला डिफरेंट स्टेट्स की ओपन यूनिवर्सिटी है। साडा जिहड़ा इस यूनिवर्सिटी का जिहड़ा मकसद है वो जो गुरु नानक साहब जिहड़ियां पैड़ां पा गए है वह पैड़ा सीगिया सरबत का भला, तो असी भी यही कर रहे हैं और ये असं कुछ मैं तुम दसागा चाहवागा इतने कुछ एक फैसले भी किए हैं कि जेडे बच्चे आर्थिक तौर पर पिछड़े हुए हैं कोई कास्ट का कोई मजहब की गल नहीं करते आप जेडे आर्थिक रूप पिछड़े हुए हैं 550 विद्यार्थियों असी इस यूनिवर्सिटी में मुफ्त जी है वो सिक्ख्या देन का उपरला किया हर किसाल के साड़ी जी यूनिवर्सिटी का उद्देश जोड़ा है वह सरबत के भले लोगों से हुनर पैदा करना वा रोजगार योग्यता वगैरह बनानी है ये साड़ा यूनिवर्सिटी का मंतव है। सर ओपन यूनिवर्सिटी के बेनीफिट्स की ने मैरिट्स ने पब्लिक दसोगे? हाँ जी भाई साहब इस तरह है कि ओपन यूनिवर्सिटी के बेनीफिट अजक बहुत ज्यादा है। देखो अज असी कोरोना का समय चल रहा है, कोरोना के हर चीज़ खत्म हो गई, एक चीज़ जी उभर के सामने आई है वह टैक्नोलॉजी है। असी इस यूनिवर्सिटी के टैक्नोलॉजी की मदद के नाल असी ये आइडेंटिफाई पहला किया कि किहड़े कोर्स शुरू करने, असी वो कोर्स शुरू कर रहे हैं जिदे बच्चों नू नौकरी वास्ते तैयार किया जाए, क्योंकि मैं समझदा हाँ कि जे बंदे दे काबिलियत होवे ते नौकरियां उहदे पिछे आउणगी अपने आप ही जो उहदे हुनर है। तो इहदे विच मैं पंज जिहड़े फायदे है ओपन यूनिवर्सिटी दे मैं गिनना चाहुंदा वां। पहला फायदा है कि यह बहुत किफायती है, इकोनॉमिकल है, ये घट कीमत दे उत्ते उच्च गुणवत्ता वाली कह लो या हाई क्वालिटी वाली सिक्ख्या असी प्रदान करनी है। और मैं इत्थे दसना चाहुंदा कि प्राइवेट यूनिवर्सिटियां अदारियां दे मुकाबले तो बहुत ही घट है, जिहड़ी सरकारी यूनिवर्सिटियां है चाहे वह पंजाबी यूनिवर्सिटी है चाहे गुरु नानक देव यूनिवर्सिटी है चाहे पंजाब यूनिवर्सिटी है उन्हां तों भी 30% फीस साडी घट है। बहुत ही घट रेट के उत्ते असी एजुकेशन मुहैया करवा रहे हैं, ये पहला जिहड़ा बेनीफिट है। दूसरा बेनीफिट है ये लचकदार है, फलैक्सीबल है। फलैक्सीबल की मतलब कि बच्चे ने कदों पढ़ना वा, कदों बच्चे का मूड है, कई बच्चे काम कर रहे हैं, सारे किसान बहुत बच्चे किसानी च वड़ जा काम कर रहे हैं, उन्होंने समय नहीं मिलता, रात को समय मिले, सवेरे समय मिले, अपनिया जिहड़ियां जिहड़े अडल्ट भी हैगे है या अपने जिहड़ियां भैणां वा उन्हां वास्ते भी उन्हां दे जो उन्हां दा मौका लगे उन्हां समय लगे एक सिंपल मोबाइल दे उत्ते उन्हां को हर चीज़ मुहैया करवाई जाएगी।
ਉਹ ਆਪਣੀ ਮਰਜ਼ੀ ਨਾਲ ਉਹ ਪੜ੍ਹ ਸਕਦੇ ਆ। ਤੀਸਰੀ ਗੱਲ, ਅਸੀਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਜੋ ਵੀ ਬੱਚਾ ਪੜ੍ਹੇ, ਪੜ੍ਹਾਈ ਦੇ ਨਾਲ ਨਾਲ ਕੁਛ ਇਹੋ ਜਿਹੇ ਹੁਨਰ ਨਾਲ ਦਿੱਤੇ ਜਾਣ, ਇਹੋ ਜਿਹੇ ਐਡ ਔਨ ਵੈਲਿਊ ਐਡਿਡ ਕੋਰਸ ਕੀਤੇ ਜਾਣ ਜਿਹਦੇ ਵਿੱਚ ਨੈਤਿਕਤਾ ਵਿੱਚ ਰਹਿ ਕੇ ਅਸੀਂ ਆਪਣਾ ਜਿਹੜਾ ਮਾਇੰਡ ਦਾ ਜਿਹੜਾ ਸਕੋਪ ਹੈ ਉਹ ਵਧਾ ਸਕੀਏ। ਚੌਥੀ ਗੱਲ, ਜਿਹੜੇ ਡਿਜ਼ਾਈਨ ਇਸ ਯੂਨੀਵਰਸਿਟੀ ਕੀਤੇ ਹੈ, ਹਿੰਦੁਸਤਾਨ ਨੇ ਨੈਸ਼ਨਲ ਐਜੂਕੇਸ਼ਨ ਪੋਲਿਸੀ 2020 ਫਰੇਮ ਕੀਤੀ ਹੈ, ਅਸੀਂ ਜਿੰਨੇ ਵੀ ਕੋਰਸ ਬਣਾਏ ਹੈ ਉਸ ਕੋਰਸ ਦੇ ਵਿੱਚ ਉਸ ਫਲੈਕਸੀਬਿਲਿਟੀ ਲੈ ਕੇ ਪ੍ਰੋਗਰਾਮ ਨੂੰ ਜ਼ਿਆਦਾ ਇਵੇਂ ਕੀਤਾ ਵਾ ਜਿਹ 'ਚ ਬੱਚਿਆਂ ਨੂੰ ਕਿਤੇ ਵੀ ਜਾਣ ਦੀ ਸਹੂਲਤ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਈਜ਼ੀ ਐਕਸੈਸੀਬਿਲਿਟੀ ਹੈ, ਕਿਤੇ ਜਾਣ ਦੀ ਲੋੜ ਨਹੀਂ ਹੈ, ਸਾਰਾ ਕੰਮ ਘਰ ਬੈਠੇ ਤੁਹਾਡਾ ਹੋ ਜਾਣਾ ਵਾ। ਤੁਸੀਂ ਜੋ ਵੀ ਕੰਮ ਕਰਨਾ ਚਾਹੁੰਦੇ ਹੋ, ਕੋਈ ਫੀਸ ਜਮ੍ਹਾਂ ਕਰਾਉਣੀ ਹੈ, ਸਭ ਕੁਛ ਔਨਲਾਈਨ ਕੰਮ ਹੈ, ਹਰ ਚੀਜ਼ ਦੀ ਸੁਵਿਧਾ ਜਿਹੜੀ ਹੈ ਆਪਾਂ ਪ੍ਰੋਵਾਈਡ ਕੀਤੀ ਹੋਈ ਹੈ। ਇਹ ਮੋਟੇ ਮੋਟੇ ਫਾਇਦੇ ਤਾਂ ਹੋਰ ਹੀ ਬਹੁਤ ਹੈ, ਪਰ ਮੈਂ ਇਹ ਤੁਹਾਨੂੰ ਆਪਾਂ ਹਾਈਲਾਈਟ ਕਰਨਾ ਚਾਹੁੰਦਾ ਕਿ ਇਹ 5-7 ਪੁਆਇੰਟ ਫਿਰ ਆਪਣੇ ਹੈਗੇ। ਸਰ, ਇੱਕ ਹੁੰਦੀ ਟ੍ਰੈਡੀਸ਼ਨਲ ਯੂਨੀਵਰਸਿਟੀ, ਹਾਂਜੀ, ਔਰ ਦੂਸਰੀ ਤੁਹਾਡੀ ਓਪਨ ਯੂਨੀਵਰਸਿਟੀ, ਠੀਕ ਹੈ ਜੀ, ਦੋਵਾਂ ਦੇ ਵਿੱਚ ਡਿਫਰੈਂਸ ਕੀ ਹੈ ਸਰ? ਹਾਂਜੀ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਇੱਕ ਕਿ ਜਿਹੜੀ ਟ੍ਰੈਡੀਸ਼ਨਲ ਯੂਨੀਵਰਸਿਟੀ ਹੈ, ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਸਾਡੀ ਯੂਨੀਵਰਸਿਟੀ 'ਚ ਫਾਇਦਾ ਜ਼ਿਆਦਾ ਹੈ। ਮੈਂ ਤੁਹਾਨੂੰ 7-8 ਪੁਆਇੰਟ ਗਿਣਾਉਣ ਲੱਗਿਆ ਜਿਹਦੇ ਵਿੱਚ ਪਤਾ ਲੱਗੂਗਾ ਕਿ ਵਾਕਈ ਟ੍ਰੈਡੀਸ਼ਨਲ ਨਾਲੋਂ ਓਪਨ ਯੂਨੀਵਰਸਿਟੀ 'ਚ ਫਰਕ ਹੈ। ਪਹਿਲੀ ਗੱਲ, ਇੱਥੇ ਅਟੈਂਡੈਂਸ ਨਹੀਂ ਕੋਈ ਹੁੰਦੀ। ਟ੍ਰੈਡੀਸ਼ਨਲ ਯੂਨੀਵਰਸਿਟੀ 75% ਅਟੈਂਡੈਂਸ ਲਾਓ ਜੀ, ਬੱਚੇ ਦਾ ਮਨ ਕਰਦਾ ਵਾ ਨਹੀਂ ਕਰਦਾ, ਫਿਕਸ ਟਾਈਮ ਦੇ ਉੱਤੇ ਤੁਹਾਨੂੰ ਪੜ੍ਹਾਈ ਕਰਨੀ ਪੈਣੀ ਹੈ। ਮੂਡ ਦਾ ਹੈਗਾ ਨਹੀਂ ਹੈਗਾ, ਤੁਹਾਨੂੰ ਅਟੈਂਡੈਂਸ ਲੈਣੀ ਪੈਣੀ। ਸਾਡੇ ਇੱਥੇ ਅਟੈਂਡੈਂਸ ਕੰਪਲਸਰੀ ਨਹੀਂ ਹੈ, ਨੰਬਰ 1। ਨੰਬਰ 2, ਜਿਹੜੀ ਕਲਾਸਿਸ ਦਾ ਟਾਈਮਿੰਗ ਜਿਹੜਾ ਹੈ ਉਹ ਇਹ ਨਹੀਂ ਹੈ ਕਿ 9 ਵਜੇ 5 ਵਜੇ ਮੀਂਹ ਪੈ ਰਿਹਾ ਹਨੇਰੀ ਪੈ ਰਹੀ ਹੈ, 9-5 ਟਾਈਮ ਬੱਚੇ ਦਾ ਹੈਗਾ। ਅਸੀਂ ਰੈਗੂਲਰ ਕਲਾਸਿਸ 'ਤੇ ਇਨਸਿਸਟ ਨਹੀਂ ਕਰ ਰਹੇ, ਅਸੀਂ ਕਹਿੰਦੇ ਹਾਂ ਜੀ ਕੈਂਪਸ 'ਚ ਆਓ ਜੇ ਪੜ੍ਹਨਾ ਹੈ। ਅਸੀਂ ਸੈਂਟਰ ਬਣਾਏ ਹੈ, ਹਰ ਸ਼ਹਿਰ ਦੇ ਵਿੱਚ ਸੈਂਟਰ ਬਣਾਵਾਂਗੇ ਆਪਾਂ, ਲਰਨਿੰਗ ਸੈਂਟਰ ਬਣਾਵਾਂਗੇ। ਬੱਚਾ ਸ਼ਨੀਵਾਰ ਇਤਵਾਰ ਜਾ ਕੇ ਡਿਫੀਕਲਟੀ ਆਪਣੇ ਪੁੱਛ ਸਕਦਾ ਵਾ। ਤੀਜੀ ਗੱਲ, ਕਿ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਬੰਦਾ ਅੱਜ ਦੇ ਜ਼ਮਾਨੇ ਵਿੱਚ ਪਲੱਸ 2 ਤੋਂ ਬਾਅਦ ਕਈ ਵਾਰੀ ਘਰ ਦੀਆਂ ਮਜਬੂਰੀਆਂ ਹੁੰਦੀਆਂ, ਬੱਚੇ ਨੇ ਕੰਮ ਵੀ ਕਰਨਾ ਹੁੰਦਾ। ਜੇ ਉਹ ਕੰਮ ਕਰਨੇ ਪੈ ਜਾਵੇ ਜਾਂ 7-8 ਡਿਊਟੀ ਦੇ, ਉਸ ਤੋਂ ਬਾਅਦ ਵੀ ਪੜ੍ਹਨਾ ਚਾਹੇ, ਜੇ ਘੰਟਾ 2 ਘੰਟਾ ਕੱਢ ਲਵੇ, ਉਹਦੇ ਵਾਸਤੇ ਵੀ ਸਾਡੀ ਸਕੀਮ ਉਹਦੇ 'ਚ ਨਹੀਂ ਹੋ ਸਕਦੀ। ਫਿਰ ਜਿਹੜਾ ਸਾਡਾ ਸਟੱਡੀ ਮਟੀਰੀਅਲ ਹੈ ਉਹ ਟ੍ਰੈਡੀਸ਼ਨਲ ਯੂਨੀਵਰਸਿਟੀ ਉਹ ਜਿਹਾ ਪ੍ਰੋਵਾਈਡ ਨਹੀਂ ਕਰ ਸਕਦੀਆਂ। ਅਸੀਂ ਟਾਈ ਅਪ ਕੀਤਾ ਹੈ ਵਿਦ ਸੈਮਕਾਕ, ਇੱਕ ਕਾਮਨਵੈਲਥ ਕੰਟਰੀਜ਼ ਨਾਲ ਸਾਡਾ ਟਾਈ ਅਪ ਹੈ, ਸਾਡੀ 14 ਯੂਨੀਵਰਸਿਟੀ ਨਾਲ ਟਾਈ ਅਪ ਹੈ। ਅਸੀਂ ਬੈਸਟ ਕੋਰਸ ਕੰਟੈਂਟ ਅਵੇਲੇਬਲ ਕਰਨੇ ਹਾਂ, ਔਨਲਾਈਨ ਦਿੰਦੇ ਹਾਂ, ਵੀਡੀਓ ਵੀ ਬਣਾਵਾਂਗੇ, ਰੋਲ ਮਾਡਲ ਵੀ ਪਲੇ ਕਰਾਂਗੇ, ਸਭ ਕੁਛ ਔਨਲਾਈਨ ਦੇ ਦਾਂਗੇ ਆਪਾਂ। ਫਿਰ ਜੇ ਬੈਨੀਫਿਟ ਗੱਲ ਕਰੀਏ ਆਪਾਂ ਕਿ ਤੁਸੀਂ ਘਰ ਤੋਂ ਤੁਰੋਗੇ, ਕੋਈ ਸਕੂਟਰ ਕੋਈ ਕਾਰ ਕੋਈ ਚੀਜ਼ ਲਿਆ ਕੇ ਤੁਰਾਂਗੇ ਆਪਾਂ, ਤੁਹਾਨੂੰ ਟਰਾਂਸਪੋਰਟੇਸ਼ਨ 'ਤੇ ਖਰਚਾ ਪਊਗਾ, ਟ੍ਰੈਫਿਕ 'ਤੇ ਖਰਚਾ ਪਊਗਾ, ਤੁਹਾਨੂੰ ਕੋਈ ਲੋੜ ਨਹੀਂ ਜਾਣ ਦੀ, ਤੁਹਾਡੇ ਘਰ ਬੈਠੇ। ਜਿੱਦਾਂ ਆਪਾਂ ਕਹਿੰਦੇ ਨਾ, ਗੁਰੂ ਨਾਨਕ ਸਾਹਿਬ ਨੇ 4 ਉਦਾਸੀਆਂ ਕੀਤੀਆਂ ਅਤੇ ਉਹ ਲੋਕਾਂ ਕੋਲ ਆਪ ਗਏ। ਉਹ ਤਾਂ ਸਮੁੰਦਰ ਸੀ, ਉਹ ਸਮੁੰਦਰ ਔਰ ਖੂਹ ਜਿਹੜਾ ਵਾ ਉਹ ਪਿਆਸ ਬੁਝਾਉਣ ਵਾਸਤੇ ਲੋਕਾਂ ਦੇ ਕੋਲ ਗਿਆ, ਪਿਆਸੇ ਦੇ ਕੋਲ ਗਿਆ। ਸਾਡੀ ਯੂਨੀਵਰਸਿਟੀ ਓਪਨ ਯੂਨੀਵਰਸਿਟੀ ਹੈ, ਅਸੀਂ ਵੀ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਦੀ ਪਿਆਸ ਹੈ ਉਹਨੂੰ ਬੁਝਾਉਣ ਦੇ ਵਾਸਤੇ, ਉਹਨਾਂ ਨੂੰ ਦੇ ਹੁਨਰ ਲਿਆਉਣ ਦੇ ਵਾਸਤੇ, ਉਹਨਾਂ ਨੂੰ ਆਪਦੇ ਪੈਰਾਂ 'ਚ ਖੜ੍ਹੇ ਕਰਨ ਵਾਸਤੇ, ਉਹਨਾਂ ਦੀ ਸੋਚ ਵਧਾਉਣ ਵਾਸਤੇ, ਉਹਨਾਂ ਦੀ ਸਮਾਜਿਕ ਤੌਰ ਦੇ ਉੱਤੇ ਇੱਕ ਪਰਫੈਕਟ ਕਰਨ ਵਾਸਤੇ ਅਸੀਂ ਉਹਨਾਂ ਦੇ ਘਰ ਤੱਕ ਜਾਵਾਂਗੇ। ਔਰ ਸਾਡੀ ਇਹ ਸਕੀਮ ਹੈ, ਅਸੀਂ ਹੋ ਸਕਦਾ ਹੈ, ਮੈਂ ਖੁਦ ਵੀ, ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਪੰਚਾਇਤ ਪੰਚਾਇਤ ਦੇ ਵਿੱਚ ਆਪ ਜਾ ਰਹੇ ਹਾਂ, ਜਾ ਕੇ ਲੋਕਾਂ ਨੂੰ ਜਾਗਰੂਕ ਕਰਾਵਾਂਗੇ ਕਿ ਦੇਖੋ ਇਹ ਪੜ੍ਹਾਈ ਇੱਦਾਂ ਕੀਤੀ ਜਾ ਸਕਦੀ ਹੈ, ਜਿਹੜੀ ਪੋਸੀਬਿਲਿਟੀ ਹੈ। ਅਤੇ ਫਿਰ ਆਪਣਾ ਕੋਵਿਡ ਦਾ ਜ਼ਮਾਨਾ ਹੈ, ਕੋਵਿਡ ਦਾ ਬਹੁਤ ਨੁਕਸਾਨ ਹੋਇਆ ਸਾਰਿਆਂ ਨੂੰ, ਲੇਕਿਨ ਇੱਕ ਫਾਇਦਾ ਜਿਹੜਾ ਕੋਵਿਡ ਦਾ ਹੋਇਆ ਉਹ ਇਹ ਹੈ ਕਿ ਵੀ ਆਪਾਂ ਨੂੰ ਇਹ ਪਤਾ ਲੱਗ ਗਿਆ ਕਿ ਟੈਕਨੋਲੋਜੀ ਦੇ ਵਿੱਚ ਅਸੀਂ ਕੁਛ ਘਰ ਬੈਠ ਕੁਛ ਸਿੱਖ ਸਕਦੇ ਹਾਂ। ਜਿਹੜੀ ਸਿੱਖਣ ਦੀ, ਕਿਉਂਕਿ ਜਿਹੜੀ ਗੁਰੂ ਨਾਨਕ ਸਾਹਿਬ ਦਾ ਕੰਸੈਪਟ ਹੈ ਨਾ, ਉਹ ਸਿੱਖੀ ਦਾ ਮਤਲਬ ਸਿੱਖਣਾ, ਅਸੀਂ ਲਰਨਰ ਹੈ, ਅਸੀਂ ਹਰ ਰੋਜ਼ ਸਿੱਖ ਰਹੇ ਹਾਂ। ਈਵਨ ਦੁੱਖ ਸੁੱਖ ਤੋਂ ਘਬਰਾਉਣਾ ਨਹੀਂ ਲਿਖਿਆ, ਗੁਰੂ ਸਾਹਿਬ ਨੇ ਲਿਖਿਆ, ਗੁਰੂ ਤੇਗ ਬਹਾਦਰ ਜੀ ਕਹਿੰਦੇ ਆ, ਚਿੰਤਾ ਨਹੀਂ ਕਰਨੀ, ਚਿੰਤਾ ਬਿਲਕੁਲ ਨਹੀਂ ਕਰਨੀ, ਸਾਨੂੰ ਸੁੱਖ ਦੁੱਖ ਨੂੰ ਇੱਕ ਬਰਾਬਰ ਰੱਖਣਾ ਵਾ। ਸੇਮ ਕੰਸੈਪਟ ਅਸੀਂ ਸਮਝਦੇ ਹਾਂ ਕਿ ਸਾਨੂੰ ਕੋਵਿਡ ਆ ਗਿਆ, ਕੋਵਿਡ ਨੂੰ ਡਟ ਕੇ ਮੁਕਾਬਲਾ ਕਰਾਂਗੇ, ਕੀਤਾ ਵਾ, ਹੈਲਥ ਪ੍ਰਿਕੋਸ਼ਨ ਲਵਾਂਗੇ ਆਪਾਂ, ਲੈ ਰਹੇ ਹਾਂ, ਪਰ ਨਾਲ ਦੀ ਨਾਲ ਹੀ ਅਸੀਂ ਟੈਕਨੋਲੋਜੀ ਨੂੰ ਯੂਜ਼ ਕਰਕੇ ਅਸੀਂ ਓਪਨ ਯੂਨੀਵਰਸਿਟੀ, ਟ੍ਰੈਡੀਸ਼ਨਲ ਯੂਨੀਵਰਸਿਟੀ ਨਾਲੋਂ
ਕੀਮਤਾਂ ਘੱਟ, ਪੈਸੇ ਘੱਟ, ਟਾਈਮ ਦੀ ਕੋਈ ਪਾਬੰਦੀ ਨਹੀਂ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਔਰ ਬੈਸਟ ਕੁਆਲਿਟੀ ਚੀਜ਼ ਆਪਾਂ ਦੇਵਾਂਗੇ ਜਿਹੜੀ ਸ਼ਾਇਦ ਉਹ ਸਾਡੇ ਲੈਵਲ ਤੱਕ ਨਾ ਪਹੁੰਚ ਸਕਣ। ਆਪਕੀ ਯੂਨੀਵਰਸਿਟੀ ਜਿਸ ਤਰ੍ਹਾਂ ਆਪਣੇ ਬਤਾਇਆ, ਇੱਕ ਸ਼ੇਅਰ ਯਾਦ ਆ ਗਿਆ, ਹਮ ਸਾਇਆ ਦਰ ਪੇੜ ਜਮਾਨੇ ਕੇ ਕਾਮ ਆਏ, ਹਮ ਸਾਇਆ ਦਰ ਪੇੜ ਜਮਾਨੇ ਕੇ ਕਾਮ ਆਏ, ਜਬ ਸੂਖ ਜਾਏ ਜਲਾਨੇ ਕੇ ਕਾਮ ਆਏ, ਕੱਚਾ ਸਮਝ ਕੇ ਨਾ ਤੋੜ ਦੇਣਾ ਮਕਾ ਕੋ, ਸ਼ਾਇਦ ਵੋ ਵੀ ਕਭੀ ਸਰ ਛੁਪਾਨੇ ਕੇ ਕਾਮ ਆਏ। ਬਹੁਤ ਅੱਛੀ, ਬਹੁਤ। ਤੋ ਸਰ ਆਗੇ ਬਤਾਨਾ, ਜੋ ਨੈਕਸਟ ਹਮਾਰਾ ਕੁਸ਼ਚਨ ਹੈ ਕਿ ਆਪਕੀ ਯੂਨੀਵਰਸਿਟੀ ਮੇ ਕੋਰਸਿਸ ਕੌਣ ਕੌਣ ਸੇ ਜੋ ਆਫਰ ਆਪ ਕਰਤੇ ਹੋ ਸਟੂਡੈਂਟਸ ਕੇ ਲੀਏ? ਮੈਂ ਇੱਕ ਦੋ ਲੈਣਾ ਬੋਲਣਾ ਚਾਹਾਂਗਾ ਕੋਰਸ ਦੱਸਣ ਤੋਂ ਪਹਿਲਾਂ। ਅਸੀਂ ਕੋਰਸਿਸ ਉਹ ਡਿਜ਼ਾਈਨ ਕੀਤੇ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਾਡਾ ਜਿਹੜਾ ਟਾਰਗੇਟ ਹੈ ਇੰਪਲਾਇਬਿਲਟੀ ਦਾ ਵਾ, ਕਿ ਬੱਚਿਆਂ ਨੂੰ ਨੌਕਰੀ ਮਿਲ ਜਾਵੇ, ਬੱਚਿਆਂ ਨੂੰ ਹੁਨਰ ਜਾਵੇ। ਅਸੀਂ ਜਿਹੜੇ ਕੋਰਸ ਲੱਭ ਕੇ ਜਿਨ੍ਹਾਂ ਦੀ ਵਰਲਡ ਵਿੱਚ ਡਿਮਾਂਡ ਹੈ, ਗਲੋਬਲ ਲੈਵਲ ਦੇ ਉੱਤੇ ਬੱਚੇ ਸਾਡੇ ਜਿਹੜੀ ਹੈ ਉਹ ਕਿਤੇ ਮਾਰ ਨਾ ਖਾਣ, ਉਹ 'ਚ ਅਸੀਂ ਕੋਰਸ ਸ਼ੁਰੂ ਕਰ ਰਹੇ ਹਾਂ ਡਿਜੀਟਲ ਮਾਰਕੀਟਿੰਗ ਦਾ। ਡਿਜੀਟਲ ਮਾਰਕੀਟਿੰਗ ਦਾ ਕੋਰਸ ਬਹੁਤ ਇੰਡੀਆ ਲੈਵਲ 'ਤੇ ਪਾਪੂਲਰ ਕੋਰਸ ਹੈ ਡਿਜੀਟਲ ਮਾਰਕੀਟਿੰਗ ਦਾ। ਇਹਦੇ ਨਾਲ ਕੀ ਹੋਊਗਾ, ਡਿਜੀਟਲ ਮਾਰਕੀਟਿੰਗ ਦਾ ਕਿ ਬੱਚਾ ਆਪਣੇ ਆਪ ਹੀ ਘਰ ਬੈਠੇ ਗੂਗਲ 'ਤੇ, ਯੂਟਿਊਬ 'ਤੇ ਦੇਖਦੇ, ਵਟਸਐਪ ਦੇਖਦੇ, ਸੋਸ਼ਲ ਮੀਡੀਆ ਦੇਖਦੇ ਹੈ, ਉਹ 'ਚ ਪੈਸੇ ਕਮਾ ਸਕਦਾ। ਦੂਸਰਾ, ਰੂਰਲ ਨੂੰ ਮੈਨੇਜ ਕਰ, ਰੂਰਲ ਮੈਨੇਜਮੈਂਟ ਦੇ ਕੋਰਸ ਜਿਹੜੇ ਹੈ, ਜਿਵੇਂ ਪਿੰਡਾਂ ਨੂੰ ਆਪਾਂ ਮੈਨੇਜ ਕਿਵੇਂ ਕਰਨਾ ਵਾ, ਆਪਣੀ ਖੇਤੀਬਾੜੀ ਦਾ ਕੰਮ, ਆਪਣਾ ਛੋਟੇ ਕਿੱਥੇ ਦਾ ਕੰਮ ਹੈ ਉਹਨੂੰ ਮੈਨੇਜਮੈਂਟ ਕਿਵੇਂ ਕਰਨੀ ਹੈ, ਛੋਟੀ ਦੁਕਾਨ ਹੈ ਉਹਨੂੰ ਮੈਨੇਜ ਕਿਵੇਂ ਕਰਨਾ ਵਾ, ਉਹ ਦੂਸਰਾ ਕੋਰਸ ਉਹਦਾ ਹੈ। ਤੀਸਰਾ ਕੋਰਸ ਬੜਾ ਹੀ ਇੰਪੋਰਟੈਂਟ ਕੋਰਸ ਹੈ, ਆਰਟੀਫਿਸ਼ਲ ਇੰਟੈਲੀਜੈਂਸ। ਅੱਜ ਕੱਲ੍ਹ ਸਾਰਾ ਕੰਮ ਮਸ਼ੀਨ ਕਰ ਰਹੀ ਹੈ। ਦੇਖੋ, ਇੰਟੈਲੀਜੈਂਸ ਹੁੰਦੀ ਹੈ ਕਿ ਤੁਸੀਂ ਕਿੰਨੀ ਛੇਤੀ ਕਿਸੇ ਚੀਜ਼ ਦੀ ਪਕੜ ਕਰਦੇ ਹੋ। ਆਰਟੀਫਿਸ਼ਲ ਇੰਟੈਲੀਜੈਂਸ ਉਹਦਾ ਯੂਜ਼ ਕੀ ਹੈ, ਉਹਦਾ ਫਾਇਦਾ ਕੀ ਹੈ, ਕਿਉਂ ਯੂਜ਼ ਕਰਨਾ ਵਾ, ਇਹ ਚੌਥਾ ਕੋਰਸ ਕੀਤਾ ਆਪਾਂ। ਫਿਰ ਸਾਈਬਰ ਸਿਕਿਉਰਿਟੀ, ਤੁਹਾਨੂੰ ਪਤਾ ਅੱਜ ਕੱਲ੍ਹ ਬੈਂਕਾਂ 'ਚ ਫਰੋਡ ਹੋ ਰਹੇ ਹੈ, ਤੁਸੀਂ ਔਨਲਾਈਨ ਬੈਂਕਿੰਗ ਦਾ ਇੱਕ ਵਾਰੀ ਲੋੜ ਪੈਂਦੀ, ਇੱਕ ਵਾਰ ਕਰੀਏ, ਜਿਵੇਂ ਖਤਰਾ ਪੈ ਜਾਂਦਾ ਵਾ ਕਿ ਸਾਡੀ ਕੋਈ ਪੈਸੇ ਕਢਾ ਕੇ ਲੈ ਜਾਵੇ, ਉਹ ਕਿਵੇਂ ਇਤਿਹਾਤ ਵਰਤਣੀ ਹੈ, ਕਿੱਦਾਂ ਸਾਈਬਰ ਸਿਕਿਉਰਿਟੀ ਦਾ ਕੋਰਸ ਕਰਾ, ਉਹਦਾ ਕੋਰਸ ਕਰਾਇਆ ਹੈ। ਫਿਰ ਅਸੀਂ ਸਕੂਲ ਦੀ ਐਜੂਕੇਸ਼ਨ ਵਾਸਤੇ, ਅਧਿਆਪਕਾਂ ਵਾਸਤੇ, ਉਹਨਾਂ 'ਚ ਕ੍ਰੀਏਟਿਵਿਟੀ ਕਿੱਦਾਂ ਲਿਆਂਦੀ ਜਾਵੇ, ਇਨੋਵੇਸ਼ਨ ਕਿੱਦਾਂ ਕੀਤੀ ਜਾਵੇ, ਉਹਦਾ ਅਸੀਂ ਕੋਰਸ ਲੈ ਕੇ ਆਏ ਹਾਂ। ਫਿਰ ਇੱਕ ਸਭ ਤੋਂ ਵੱਡਾ ਕੋਰਸ ਜਿਹੜਾ ਸਰਟੀਫਿਕੇਟ ਕੋਰਸ ਸਾਡਾ ਬੜਾ ਵਧੀਆ ਹੈ, ਉਹ ਬਿਜ਼ਨਸ ਕਮਿਊਨੀਕੇਸ਼ਨ। ਦੇਖੋ, ਮੈਂ ਆਪਣੀ ਗੱਲ ਤੁਹਾਡੇ ਨਾਲ ਕਰ ਸਕਾਂ, ਮੈਂ ਆਪਣੀ ਗੱਲ ਕਰਕੇ ਸਮਝਾ ਸਕਾਂ, ਸਮਝਾ ਕੇ ਤੁਹਾਡੇ ਅਸਰ ਲਿਆ ਸਕਾਂ, ਗੱਲ ਦਾ ਉਹ ਫਾਇਦਾ ਨਾ। ਇਸ ਕਮਿਊਨੀਕੇਸ਼ਨ ਵਾਸਤੇ, ਬਿਜ਼ਨਸ ਸੋਸ਼ਲ ਕਮਿਊਨੀਕੇਸ਼ਨ ਦਾ ਵਾਸਤੇ ਕਿਹੜੀ ਗੱਲ, ਗੁਰੂ ਨਾਨਕ ਸਾਹਿਬ ਨੇ ਲਿਖਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਈਆਂ ਤੱਤ। ਤੇ ਮਿੱਠਤ ਦਾ ਤਾਂ ਫਾਇਦਾ, ਜੇ ਆਪਾਂ ਜੋ ਅੰਦਰੋਂ ਬੋਲਣਾ ਨਾ ਉਹ ਠੀਕ ਤੇ ਬੋਲੀਏ ਆਪਾਂ, ਤੇ ਮਿੱਠਤ ਜਿਹੜੀ ਹੈ ਇਹ ਇਕੱਲੀ ਸ਼ਬਦਾਂ 'ਚ ਨਹੀਂ ਹੋਣੀ ਚਾਹੀਦੀ, ਇਹ ਮਿੱਠਤ ਜਿਹੜੀ ਹੈ ਉਹ ਮਨ 'ਚ ਵੀ ਚਾਹੀਦੀ ਹੈ। ਇਹ ਇਹੋ ਜਿਹੇ ਕੋਰਸ ਗੱਲ ਕੋਰਸ ਸ਼ੁਰੂ ਕਰਾ ਰਹੇ ਹਾਂ, ਸਾਇੰਸ ਆਫ ਹੈਪੀਨੈਸ ਐਟ ਵਰਕ, ਕਿ ਖੁਸ਼ ਕਿਵੇਂ ਰਹਿਣਾ ਵਾ। ਮੈਂ ਇੱਥੇ ਭਾਈ ਸਾਹਿਬ ਗੱਲ ਸ਼ੇਅਰ ਕਰਨਾ ਚਾਹਾਂਗਾ, ਹਾਰਵਰਡ ਯੂਨੀਵਰਸਿਟੀ ਨੇ 75 ਸਾਲ ਰਿਸਰਚ ਕਰਨ ਤੋਂ ਬਾਅਦ ਉਹਨਾਂ ਨੇ ਕੁਛ ਸੂਤਰ ਦਿੱਤੇ ਹੈ ਕਿ ਬੰਦਾ ਐਵੇਂ ਖੁਸ਼ ਰਵੇ। ਤੇ ਗੁਰਬਾਣੀ ਦੇ ਵਿੱਚ ਸਾਡੇ ਟ੍ਰੈਡੀਸ਼ਨਲ ਗ੍ਰੰਥ ਜਿਹੜੇ ਹੈ, ਜਿਹੜੇ ਸਕ੍ਰਿਪਚਰ ਹੈ, ਉਹ 'ਚ ਲਿਖਿਆ ਹੋਇਆ ਉਹ ਗੱਲਾਂ ਜਿਹੜੀਆਂ ਕੀ ਲਿਖੀਆਂ ਹੋਈਆਂ, ਕੀ ਗੱਲਾਂ ਲਿਖੀਆਂ ਹੋਈਆਂ, ਉਹ ਆਪਾਂ ਕਰਵਾ ਰਹੇ ਹਾਂ। ਇਹ ਤਾਂ ਹੈਗੀਆਂ ਸਰਟੀਫਿਕੇਟ ਕੋਰਸਿਸ ਜਿਹੜੇ 6-6 ਮਹੀਨੇ ਦੇ ਆ। ਤਿੰਨ ਅਸੀਂ ਡਿਗਰੀ ਕੋਰਸ ਵੀ ਕੀਤੇ ਆ, ਇੱਕ ਡਿਗਰੀ ਕੋਰਸ ਵੀ ਕੀਤਾ ਬੀਕੌਮ। ਬੀਕੌਮ ਆਮ ਬੀਕੌਮ ਨਹੀਂ ਹੈ, ਇਹ ਡਿਜੀਟਲ ਹੈ। ਇਹਦੇ ਵਿੱਚ ਅਸੀਂ ਇਹੋ ਜਿਹੀ ਟ੍ਰੇਨਿੰਗ ਦੇ ਦਿੰਦੀ ਹੈ ਕਿ ਬੱਚਾ ਆਪਣੀ ਇਨਕਮ ਟੈਕਸ ਰਿਟਰਨ ਆਪਣੇ ਆਪ ਭਰ ਸਕੇ, GST ਰਿਟਰਨ ਆਪਣੇ ਆਪ ਭਰ ਸਕੇ, ਆਪਾਂ ਅਕਾਊਂਟੈਂਟ ਦਾ ਕੰਮ ਆਪਣੇ ਆਪ ਆ ਸਕੇ, ਉਹਨੂੰ ਟੈਲੀ ਆ ਜਾਵੇ ਆਪਣੇ ਆਪ ਹੀ। ਐਵੇਂ ਦੇ ਕੰਮ ਆਪਾਂ ਬੀਕੌਮ ਦੇ ਵਿੱਚ ਲੈ ਕੇ ਆਵਾਂਗੇ, ਜਿਹਦੇ ਅੱਧਾ ਕਾਨੂੰਨ ਪੜ੍ਹਾ ਦੇਣਾ। ਲੋ, ਚਾਰ ਚੀਜ਼ਾਂ ਹੁੰਦੀਆਂ ਬੀਕੌਮ ਦੇ ਵਿੱਚ, ਇੱਕ ਲੋ ਬਾਰੇ, ਕਾਨੂੰਨ ਦੇ ਬਾਰੇ, ਇੱਕ ਮੈਨੇਜਮੈਂਟ ਦੇ ਬਾਰੇ, ਇੱਕ ਅਕਾਊਂਟਸ ਬਾਰੇ, ਇੱਕ ਇਕਨੋਮਿਕਸ ਦੇ ਬਾਰੇ। ਇਹ ਚਾਰੋਂ ਏਰੀਆ ਆਪਾਂ ਕਵਰ ਕਰਕੇ ਇੱਕ ਵਧੀਆ ਤਰੀਕੇ ਨਾਲ ਬੀਕੌਮ ਦਾ ਕੋਰਸ ਸਿਰਜਿਆ। ਫਿਰ ਇਹ BSc ਹੈ, BSc ਨੋਰਮਲ ਨਹੀਂ ਹੈ, BSc ਡਾਟਾ ਸਾਇੰਸਿਸ ਹੈ। ਅੱਜ ਕੱਲ੍ਹ ਜ਼ਮਾਨਾ, ਜੇ ਚੀਨ ਦੀ ਗੱਲ ਕਰੀਏ ਆਪਾਂ, ਚੀਨ ਨੇ ਦੁਨੀਆਂ 'ਚ ਰਾਜ ਕੀਤਾ ਵਾ ਡਾਟਾ ਦੇ ਉੱਪਰ, ਡਾਟਾਬੇਸ ਦੇ ਉੱਤੇ, ਅਤੇ ਡਾਟਾ ਸਾਇੰਸਿਸ ਦੀ ਕੋਰਸ ਕਰਾ ਰਹੇ ਹਾਂ। ਤੀਸਰਾ ਕੋਰਸ ਕਰ ਰਹੇ ਹਾਂ ਲਿਬਰਲ ਆਰਟਸ। ਲਿਬਰਲ ਆਰਟਸ ਦਾ ਇਹ ਹੈ ਕਿ ਜਿਹੜੀਆਂ ਮੇਰੀਆਂ ਬੱਚੀਆਂ ਹੈ ਜਦੋਂ BA ਕਰਦੀਆਂ, ਅਤੇ ਕਈ ਵਾਰੀ ਮਨ 'ਚ ਕਲੈਰਿਟੀ ਨਹੀਂ ਹੁੰਦੀ ਬੱਚਿਆਂ ਦੇ ਮਨ ਦੇ ਵਿੱਚ ਕਿ ਮੈਂ ਕਰਨਾ ਕੀ ਹੈ, ਮੈਂ ਕਿਹਦੇ ਕਿਹੜਾ ਵਿਸ਼ਾ ਮੈਨੂੰ ਚੰਗਾ ਲੱਗਦਾ ਵਾ, ਇਕਨੋਮਿਕਸ ਮੈਨੂੰ ਚੰਗਾ ਲੱਗਦਾ ਵਾ, ਮੈਨੂੰ ਪੋਲੀਟੀਕਲ ਸਾਇੰਸ ਅੱਛਾ ਲੱਗਦਾ ਵਾ, ਮੈਨੂੰ ਹਿਸਟਰੀ ਅੱਛਾ ਲੱਗਦਾ ਵਾ, ਮੈਨੂੰ ਜੋਗ੍ਰਫੀ ਅੱਛਾ ਲੱਗਦਾ ਵਾ। ਅਸੀਂ ਆਪਸ਼ਨ ਦਿੱਤੀਆਂ ਸਾਨੂੰ, ਤਾਂ ਕਿ ਬੱਚੇ ਨੂੰ ਲਿਬਰਲ ਆਰਟ ਹੋ ਜਾਵੇ ਸਾਰਾ, ਆ ਜਾਵੇ ਕਿ ਜਿਹੜੀ ਮਰਜ਼ੀ MA ਕਰ ਲਏ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈ। ਉਸ ਚੀਜ਼ ਦੇ ਵਿੱਚ ਤੁਹਾਡਾ ਇੱਕ ਪਰਪੱਕਤ ਜਿਹੜੀ ਚੰਗੀ ਲੱਗੂ ਚੀਜ਼ ਹੈਗੀ, ਉਹ ਬੱਚਾ ਉਸ ਨੂੰ ਕਰ ਸਕਦਾ ਵਾ।
ਇੱਥੇ ਇੱਕ ਪੀ ਜੀ ਕੋਰਸ ਕਰਾ ਰਹੇ ਹਾਂ, ਉਹ ਹੈਗਾ ਵਾ ਕੋਰਸ ਸਿੱਖ ਥਿਓਲੋਜੀ ਉੱਪਰ। ਯਾਨੀ ਕਿ ਆਪਣੇ ਜਿੱਦਾਂ ਪਾਟੀ ਸਿੰਘ ਹੈ ਉਹ ਬਾਹਰ ਜਾਂਦੇ ਆ, ਜਾਂ ਗੁਰਬਾਣੀ ਦੀ ਬਹੁਤ ਸਾਰੇ ਬੰਦਿਆਂ ਨੂੰ ਲਗਾਮਾਤਾ ਸਮਝ ਨਹੀਂ ਲੱਗਦੀ ਆ, ਗੁਰਬਾਣੀ ਸਮਝ ਨਹੀਂ ਲੱਗਦੀ, ਜਾਂ ਤੁਸੀਂ ਐਂ ਕਹਿ ਲਓ ਕਿ ਵੀ ਜਿਹੜਾ ਆਪਣੇ ਸਾਡੇ ਗੁਰੂਆਂ ਦਾ ਸੰਦੇਸ਼ ਜਿਹੜਾ ਸੀਗਾ ਉਹ ਸਹੀ ਨਹੀਂ ਪੜਿਆ। ਔਰ ਇੱਥੇ ਮੈਂ ਗੱਲ ਦੱਸਣੀ ਚਾਹੁੰਦਾ ਵਾਂ, ਅਸੀਂ ਆਪਣੇ ਬੋਰਡ 'ਚ ਵੀ ਪਾਸ ਕੀਤਾ ਵਾ ਕਿ ਮੁੱਢਲੀ ਜਾਣਕਾਰੀ ਜਿਹੜੇ ਪੰਜਾਬ ਦੀ ਸਿੱਖਾਂ ਬਾਰੇ, ਗੁਰੂਆਂ ਬਾਰੇ, ਉਹਨਾਂ ਦੀ ਸਿੱਖਿਆ ਮੁੱਢਲੀ ਜਾਣਕਾਰੀ ਬਾਰੇ ਅਸੀਂ ਡਿਗਰੀ ਕੋਰਸ ਜਿਹੜਾ ਕਰੂੰਗਾ ਉਹਦੇ ਵਾਸਤੇ ਕੋਰਸ ਅਸੀਂ ਕੰਪਲਸਰੀ ਕੀਤਾ ਹੋਇਆ ਕਿ ਸਭ ਨੂੰ ਪੜ੍ਹਾਵਾਂਗੇ ਆਪਾਂ, ਤਾਂ ਕਿ ਗੱਲ ਉਹ ਡਿਗਰੀ 'ਚ ਫਰਕ ਨਹੀਂ ਪੈਂਦਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸਾਡੇ ਸਾਡੇ ਜਿਹੜੇ ਪੂਰਵਜ ਹੈ, ਸਾਡੇ ਜਿਹੜੇ ਜਿਹੜੀ ਅੱਜ ਦੀ ਸਾਡੀ ਟ੍ਰੈਡੀਸ਼ਨਲ ਥੋਟ ਪ੍ਰੋਸੈਸ ਹੈ ਉਹ ਸਾਨੂੰ ਕੀ ਸਿਖਾ ਕੇ ਗਏ ਹੈ, ਕਿਵੇਂ ਭਾਈਚਾਰਾ ਰੱਖਣਾ ਵਾ, ਸਦਭਾਵਨਾ ਕਿਵੇਂ ਲੈ ਕੇ ਆਉਣੀ ਹੈ, ਕਿਵੇਂ ਕਰੈਕਟਰ ਬਿਲਡਅਪ ਕਰਨਾ ਵਾ, ਕੀ ਵੈਲਿਊ ਹੈ। ਦੇਖੋ ਗੁਰਬਾਣੀ ਲਿਖਿਆ ਸੱਚੋ ਉਰੇ ਸਭ ਕੋ ਉੱਚੋ ਸੱਚ ਆਚਾਰ, ਯਾਨੀ ਕਿ ਜਿਹੜਾ ਸਾਡਾ ਕੰਡਕਟ ਹੈ, ਸੱਚ ਬੋਲਣਾ ਬਹੁਤ ਵਧੀਆ ਗੱਲ ਹੈ, ਲੇਕਿਨ ਜਿਹੜਾ ਕੰਡਕਟ ਜਿਹੜਾ ਨਾ ਉਹ ਸਹੀ ਹੋਣਾ, ਤੁਹਾਡਾ ਆਪਣਾ ਸੁਭਾਅ ਠੀਕ ਹੋਣਾ, ਤੁਸੀਂ ਲੋਕਾਂ ਦਾ ਵਰਤਾਰਾ ਠੀਕ ਹੋਣਾ, ਉਹ ਮੈਟਰ ਕਰਦਾ। ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ ਆਪਣੇ ਕੋਰਸਿਸ ਦੇ ਵਿੱਚ। ਸਰ ਚਲੋ ਤੁਸੀਂ ਕੋਰਸਿਸ ਦੱਸਤੇ, ਲੇਕਿਨ ਇਹ ਵੀ ਦੱਸੋ ਕਿ ਇਹਨਾਂ ਕੋਰਸਿਸ ਨੂੰ ਜੁਆਇਨ ਕੌਣ ਕਰ ਸਕਦਾ ਹੈ? ਹਾਂਜੀ, ਉਹਦੀ ਫਾਰਮੈਲਿਟੀਜ਼ ਕੀ ਹੈ? ਬਿਲਕੁਲ ਜੀ, ਬਿਲਕੁਲ। ਦੇਖੋ ਇੱਥੇ ਬੜਾ ਇੱਕ ਸਿੰਪਲ ਜੀ ਗੱਲ ਹੈ ਕਿ ਪਲੱਸ ਟੂ ਕੁਆਲੀਫਿਕੇਸ਼ਨ ਮਿਨੀਮਮ ਕੁਆਲੀਫਿਕੇਸ਼ਨ ਹੈ ਕਿ ਪਲੱਸ ਟੂ ਤੋਂ ਬਾਅਦ ਹਰ ਪੇਂਡੂ ਬੱਚਾ ਆਪਣਾ, ਹਰ ਸ਼ਹਿਰੀ ਬੱਚਾ ਆਪਣਾ ਸ਼ਹਿਰ ਦੇ ਵਿੱਚ ਰਿਮੋਟ ਏਰੀਆ 'ਚ ਬੈਠਾ, ਬਾਰਡਰ ਏਰੀਆ 'ਚ ਬੈਠਾ ਵਾ, ਉਹ ਤਾਂ ਖੈਰ ਕਰ ਹੀ ਸਕਦੇ ਹੈ, ਲੇਕਿਨ ਇਸ ਤੋਂ ਇਲਾਵਾ ਸਾਡੇ ਜਿਹੜੇ ਕੋਰਸ ਹੈ ਉਹ ਬੱਚੇ ਨੇ ਪੜ੍ਹਾਈ ਵੀ ਖਤਮ ਕਰ ਲਈ ਆਪਣੀ, ਬੱਚੇ ਬਜ਼ੁਰਗ ਹੋ ਗਏ, 60 ਸਾਲ ਦੀ ਰਿਟਾਇਰਮੈਂਟ ਹੋ ਗਈ, 60 ਸਾਲ ਤੋਂ ਬਾਅਦ ਜੀ ਕਰਦਾ ਯਾਰ ਮੈਂ ਵਿਹਲਾ ਬੈਠਾ ਵਾਂ, ਮੈਂ ਕੋਰਸ ਕਰ ਲੈਂਦਾ ਵਾਂ 6 ਮਹੀਨੇ ਦਾ, ਬਹੁਤ ਹੀ ਘੱਟ ਕੀਮਤ, 2-3 ਹਜ਼ਾਰ ਰੁਪਇਆ ਰੇਟ ਉੱਤੇ ਰੱਖਿਆ ਸੀ ਕਿ ਉਹ ਕੋਰਸ ਕਰ ਲਿਆ। ਅਸੀਂ ਕੰਮ ਕਰਨ ਵਾਲੇ ਪੁਰਸ਼ ਹੈ, ਔਰਤਾਂ ਵਾਂ, ਆਪਣੀ ਬੀਬੀਆਂ ਭੈਣਾਂ ਵਾਂ, ਰਿਟਾਇਰਡ ਬੰਦੇ ਹੈ, ਵਿਦਿਆਰਥੀ ਹੈ, ਕਾਰੋਬਾਰੀ ਕਰ ਰਹੇ ਬੰਦੇ, ਕਾਰੋਬਾਰੀ ਵਿੱਚ ਤੁਹਾਡਾ ਮਨ ਕੀਤਾ ਯਾਰ ਮੈਂ ਹੁਣ ਸੋਚਣਾ ਬਿਜ਼ਨਸ ਕਰ ਰਿਹਾ ਅਤੇ ਮੈਨੂੰ GST ਦਾ ਕੋਰਸ ਹੀ ਕਰ ਲਈਏ ਕੋਈ ਨਾ ਕੋਈ, ਕਿ ਜਿਹਦੇ ਵਿੱਚ ਸਾਨੂੰ ਪਤਾ ਰਿਟਰਨ ਕਿਵੇਂ ਭਰਨੀ ਹੈ, ਜਾਂ ਇਨਕਮ ਟੈਕਸ ਰਿਟਰਨ ਭਰਨੀ ਸਿੱਖ ਲਈਏ ਆਪਾਂ। ਜਿਹੜੇ ਬੱਚੇ ਜਿਹੜੇ ਸਪੈਸ਼ਲ ਚਾਈਲਡ ਆਪਾਂ ਕਹਿੰਦੇ ਉਹਨਾਂ ਨੂੰ, ਕਿਸੇ ਕਾਰਨ ਪਰਮਾਤਮਾ ਦੀ ਕੋਈ ਵੀ ਪ੍ਰੋਬਲਮ ਆ ਜਾਂਦੀ ਬੱਚਿਆਂ ਨੂੰ, ਉਹਨਾਂ ਦੀ ਮੂਵਮੈਂਟ ਬੜੀ ਘੱਟ ਹੁੰਦੀ ਹੈ, ਉਹਨੂੰ ਘਰ ਬੈਠੇ ਪੜ੍ਹਾਈ ਜਾ ਸਕਦੀ ਹੈ। ਯਾਨੀ ਕਿ ਅਕਰੋਸ ਸਿਟੀ, ਕੋਈ ਸ਼ਹਿਰ ਹੈ, ਕੋਈ ਪਿੰਡ ਹੈ, ਕੋਈ ਬਜ਼ੁਰਗ ਹੈ, ਕੋਈ ਬੱਚਾ ਵਾ, ਕੋਈ ਜੋ ਵੀ ਬੰਦਾ ਹੈ ਉਹਦੀ, ਅੱਛਾ ਕੁਛ ਕੋਰਸ ਜਿਹੜੇ ਆ ਉਹ ਜਿਹਦੀ ਕੁਆਲੀਫਿਕੇਸ਼ਨ ਲੋੜ ਹੀ ਕੋਈ ਨਹੀਂ, ਸਰਟੀਫਿਕੇਟ ਕੋਰਸ ਜਿਹੜੇ ਆ ਬੱਚਾ ਨਾ ਹੀ ਪੜ੍ਹੇ ਕੋਈ ਗੱਲ ਨਹੀਂ, ਬੱਚੇ ਨੂੰ ਉਹ ਨੌਕਰੀਆਂ ਵਾਸਤੇ ਨਹੀਂ ਹੁੰਦੇ, ਉਹ ਇੱਕ ਦੇਖੋ ਇੱਕ ਪੜ੍ਹਾਈ ਦਾ ਇੱਕ ਮਕਸਦ ਇਹ ਵੀ ਹੈ ਕਿ ਵਿਜ਼ਡਮ ਲੈ ਕੇ ਆਉਣੀ, ਸੋਚ ਲੈ ਕੇ ਆਉਣੀ ਹੈ, ਅਸੀਂ ਇੱਕ ਸਮਝ ਲੈ ਕੇ ਆਉਣੀ ਹੈ, ਕਿਉਂਕਿ ਇਕੱਲੀ ਪੜ੍ਹਾਈ ਜਿਹੜੀ ਹੈ, ਦੇਖੋ ਇੱਕ ਉਹ ਵੀ ਗੱਲ ਅੱਛੀ ਹੈ, ਜਿਹੜੀ ਸਿਆਣਪ ਹੈ, ਸਿਆਣਪ ਜਿਹੜੀ ਹੈ ਇਹ ਕਈ ਵਾਰੀ ਬੰਦਾ ਨੂੰ ਪੜ੍ਹ ਕੇ ਚੀਜ਼ਾਂ ਲੋਕਾਂ ਕੋਲ ਸਿੱਖ ਕੇ ਗੱਲਾਂ ਜਲਦੀ ਦੇਖਣਾ ਸਿੱਖ ਲੈਂਦਾ ਵਾ, ਸਮਝ ਲੈਂਦਾ ਵਾ, ਇਹੋ ਜਿਹੇ ਕੋਰਸਿਸ ਆਪਾਂ ਲੈ ਕੇ ਆ ਰਹੇ। ਸਰ ਇੱਕ ਬੜਾ ਤਿੱਖਾ ਸਵਾਲ ਹੈ, ਸ਼ਾਇਦ ਤੁਹਾਨੂੰ ਬੁਰਾ ਵੀ ਲੱਗੇ, ਕਿ ਜਿਹੜੇ ਤੁਸੀਂ ਕੋਰਸਿਸ ਕਰਵਾ ਰਹੇ ਹੋ, ਜਿਹੜੀ ਤੁਹਾਡੀ ਓਪਨ ਯੂਨੀਵਰਸਿਟੀ ਕੋਰਸਿਸ ਕਰਵਾ ਰਹੀ ਹੈ, ਕੀ ਅਪਰੋਡ ਨੇ, ਔਰ ਜਿਹੜੀ ਬਾਕੀ ਯੂਨੀਵਰਸਿਟੀ ਜਿਸ ਤਰ੍ਹਾਂ ਸਟੇਟ ਯੂਨੀਵਰਸਿਟੀ ਨੇ, ਉਹਨਾਂ ਦੇ ਬਰਾਬਰ ਇਹਨਾਂ ਦੀ ਮਾਨਤਾ ਹੈ? ਬਿਲਕੁਲ ਜੀ, ਇੱਥੇ ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ, ਇਹ ਗੁੱਸੇ ਵਾਲੀ ਗੱਲ ਨਹੀਂ ਹੈ, ਇਹ ਤਾਂ ਰਾਧਰ ਤੁਸੀਂ ਆਪਾਂ ਤੁਸੀਂ ਵੀ ਪਬਲਿਕ 'ਚ ਬੈਠੇ ਹੋ, ਸਮਾਜ ਤਾਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਆਪਾਂ, ਕਿ ਸਾਡੀ ਡਿਗਰੀ ਜਿਹੜੀ ਹੈ ਉਹ UGC ਦੇ ਮਾਨਤਾ ਪ੍ਰਾਪਤ ਹੈ, ਉਹ ਜਿਹੜੀ ਡਿਗਰੀ ਕੋਰਸਿਸ ਜਿਹੜੀ ਹੈ ਸਾਡੇ ਹੈ ਉਹ ਨੋਟ ਓਨਲੀ ਇਨ ਇੰਡੀਆ ਬਟ ਅਬਰੋਡ ਵੀ ਉਹਦੀ ਐਕਸੈਪਟੇਬਿਲਟੀ ਹੈਗੀ। ਮੈਂ ਤੁਹਾਨੂੰ ਇੱਕ ਅੱਗੇ ਆਉਣ ਵਾਲੇ 'ਤੇ ਅਸੀਂ ਸ਼ੁਰੂ ਕਰਨਾ ਵਾ, ਅਗਲੇ 2-4 ਮਹੀਨਿਆਂ ਦੇ ਵਿੱਚ ਅਸੀਂ ਕੋਰਸ ਵੀ ਸ਼ੁਰੂ ਕਰਨ ਜਾ ਰਹੇ ਹਾਂ, ਕਿ ਜਿਵੇਂ ਕਿਸੇ ਨੇ ਉਦਾਹਰਣ ਦੇ ਤੌਰ ਦੇ ਉੱਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਇੱਕ BA ਡਿਗਰੀ ਕੀਤੀ, 3 ਸਾਲ ਦੀ ਹੁੰਦੀ ਹੈ, ਕਈ ਦੇਸ਼ ਇਹੋ ਜਿਹੇ ਹੈ ਜਿਹੜੇ 4 ਸਾਲ ਦੀ ਡਿਗਰੀ ਮੰਗਦੇ, ਉਹ ਡਿਗਰੀ ਵਾਲੇ ਬੱਚਿਆਂ ਨੂੰ 1 ਸਾਲ ਦੀ ਕੋਰਸ ਬ੍ਰਿਜ ਕੋਰਸ ਕਹਿੰਦੇ ਹਾਂ ਆਪਾਂ, ਉਹ ਇੱਥੇ ਕਰਾਵਾਂਗੇ, ਉਹਦੇ ਨਾਲ ਉਹਨਾਂ ਡਿਗਰੀ ਉਹ 4 ਸਾਲ ਦੀ ਹੋ ਜੂਗੀ, ਉਹ 4 ਸਾਲ ਡਿਗਰੀ ਵਰਲਡ ਲੈਵਲ ਦੇ ਉੱਤੇ ਸਾਨੂੰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਥੇ ਕਿ ਇੱਕ UGC ਦੇ ਵਿੱਚ 2F ਸੈਕਸ਼ਨ ਹੈ, 2F ਸੈਕਸ਼ਨ ਦੇ ਵਿੱਚ ਅਸੀਂ ਆਪਣੀ ਯੂਨੀਵਰਸਿਟੀ ਨੂੰ ਅਪਰੂਵ ਕਰਾ ਲਿਆ, ਕਰਵਾਇਆ ਹੋਇਆ, ਸਾਡੇ ਕੋਲ ਪ੍ਰੋਪਰ ਸਰਟੀਫਿਕੇਟ ਹੈ, ਸਾਡੀਆਂ ਜਿਹੜੀਆਂ ਡਿਗਰੀਆਂ ਉਹ ਰੈਗੂਲਰ ਯੂਨੀਵਰਸਿਟੀ ਦੇ ਬਿਲਕੁਲ ਬਰਾਬਰ ਹੈ, ਨੌਕਰੀ ਲੈਣ ਵੇਲੇ ਵੀ, ਪੜ੍ਹਨ ਵੇਲੇ ਵੀ, ਉਚੇਰੀ ਸਿੱਖਿਆ ਵਾਸਤੇ ਵੀ,
ਬਾਹਰ ਜਾਣ ਵਾਸਤੇ ਵੀ ਸਾਡੀ ਬਰਾਬਰ ਜੀਤ ਸੀ। ਤੁਸੀਂ ਆਪਣੀ ਯੂਨੀਵਰਸਿਟੀ ਨੂੰ ਗ੍ਰੇਟੈਸਟ ਸਟਰੈਂਥ ਰੂਪ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ? ਵੈਸੇ ਆਪਕੋ ਇੱਕ ਸ਼ੇਅਰ ਬੋਲੂੰ ਆਪਕੇ ਲਈ ਹੈ, ਆਪ ਬੜੀ ਦੂਰ ਬੈਠੇ ਹੋ, ਕੋਈ ਬਾਤ ਆਪਨੇ ਦੂਰ ਰਹਿਣੇ ਕਾ ਮਸ਼ਵਰਾ ਲਿਖਾ ਹੈ, ਆਪਨੇ ਹਮਸੇ ਦੂਰ ਰਹਿਣੇ ਕਾ ਮਸ਼ਵਰਾ ਲਿਖਾ ਹੈ, ਸਾਥ ਮੇ ਮੁਹੱਬਤ ਕਾ ਵਾਸਤਾ ਲਿਖਾ ਹੈ, ਆਪਨੇ ਯੇ ਵੀ ਲਿਖਾ ਹੈ ਮੇਰੇ ਘਰ ਨਾ ਆਨਾ, ਲੇਕਿਨ ਸਾਫ ਸਪਸ਼ਟ ਸ਼ਬਦੋਂ ਮੇ ਆਪਣੇ ਘਰ ਕਾ ਪਤਾ ਵੀ ਲਿਖਾ। ਆਏਂਗੇ ਸਰ ਆਪਕੇ ਪਾਸ ਜ਼ਰੂਰ। ਬਹੁਤ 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 ਤੁਹਾਡਾ ਤੁਹਾਡਾ ਅਸੀਂ ਮਤਲਬ ਦਿਲੋਂ ਤੌਰ ਦੇ ਉੱਤੇ ਮੈਂ ਤੁਹਾਡਾ ਗੱਲ ਕਰਕੇ ਅੱਛਾ ਵੀ ਲੱਗ ਰਿਹਾ। ਦੇਖੋ ਕਿ ਜਿਹੜਾ ਤੂੰ ਸ਼ੇਅਰ ਬੋਲਿਆ ਬੜਾ ਢੁਕਵਾਂ ਸ਼ੇਅਰ ਬੋਲਿਆ, ਢੁਕਵਾਂ ਸ਼ੇਅਰ ਇਸ ਬੋਲਿਆ ਕਿ ਇਸ ਯੂਨੀਵਰਸਿਟੀ ਦੇ ਵਿੱਚ ਅਸੀਂ ਜਦੋਂ ਕਹਿੰਦੇ ਹਾਂ ਕਿ ਤੁਹਾਨੂੰ ਤੁਹਾਡੇ ਕੋਲ ਆਉਣ ਦੀ ਲੋੜ ਨਹੀਂ ਹੈ, ਸਾਡਾ ਪਰਪਸ ਇਹ ਨਹੀਂ ਹੈ ਕਿ ਦਿਲੋਂ ਅਸੀਂ ਕਹਿ ਰਹੇ ਹਾਂ ਤੁਹਾਨੂੰ, ਅਸੀਂ ਦਿਲ 'ਚ ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਇਹ ਯੂਨੀਵਰਸਿਟੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਤਾਕਤ ਵਜੋਂ ਸਾਹਮਣੇ ਆਊਗੀ। ਉਹ ਕਿਸ ਤਰ੍ਹਾਂ? ਕਿਉਂਕਿ ਦੇਖੋ ਦੋ ਗੱਲਾਂ ਹੈਗੀਆਂ, ਮੈਂ ਕਾਮਰਸ ਦਾ ਵਿਦਿਆਰਥੀ ਹਾਂ, ਮੈਂ ਮੈਨੇਜਮੈਂਟ ਪੜ੍ਹਾਉਂਦਾ ਵੀ ਹਾਂ, ਮੈਂ 20 ਸਾਲ ਦਾ ਮੇਰਾ ਮਤਲਬ ਸੋਰੀ 30 ਸਾਲ ਦਾ ਤਜਰਬਾ ਹੈ, ਮੈਂ ਕਾਮਰਸ ਪੜ੍ਹਾਈ ਹੈ, ਮੈਨੇਜਮੈਂਟ ਪੜ੍ਹਾਈ ਹੈ। ਇੱਕ ਫੰਡਾਮੈਂਟਲ ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਕੋਈ ਚੀਜ਼ ਫ੍ਰੀ ਨਹੀਂ ਮਿਲਦੀ, ਲੇਕਿਨ ਹਰ ਬੰਦੇ ਦੀ ਚਾਹਤ ਹੁੰਦੀ ਹੈ ਕਿ ਮੈਨੂੰ ਘੱਟ ਕੀਮਤ ਦੇ ਉੱਤੇ ਵਧੀਆ ਤੋਂ ਵਧੀਆ ਚੀਜ਼ ਮਿਲੇ। ਔਰ ਮੈਂ ਸਮਝਦਾ ਹਾਂ ਜੇ ਘੱਟ ਕੀਮਤ ਦੇ ਉੱਤੇ ਅਸੀਂ ਅੱਛੀ ਕੁਆਲਿਟੀ ਦੀ ਅੱਛੇ ਗੁਣਵੱਤਾ ਟਾਈਪ ਦੀ ਸਿੱਖਿਆ ਦੇ ਸਕੀਏ, ਇਹੋ ਜਿਹੇ ਪ੍ਰੋਗਰਾਮ ਲੈ ਸਕੀਏ ਜਿਹਦੀ ਲੋਕਾਂ ਦੀ ਡਿਮਾਂਡ ਹੈ, ਇਹੋ ਜਿਹੀ ਡਿਲੀਵਰੀ ਕਰ ਸਕੀਏ ਜਿਹਦੇ ਵਿੱਚ ਦੇਖੋ ਕੀ ਹੁੰਦਾ ਕਿ ਆਪਾਂ ਚੀਜ਼ ਖਰੀਦ ਲਈ, ਚੀਜ਼ ਖਰੀਦਣ ਤੋਂ ਬਾਅਦ ਉਹ ਚੀਜ਼ ਡਿਫੈਕਟ ਹੈ, ਕੋਈ ਗੱਲ ਹੈਗਾ, ਕੋਈ ਸੁਣਵਾਈ ਕੋਈ ਨਾ ਹੋਵੇ ਤਾਂ ਵੀ ਪ੍ਰੋਬਲਮ ਹੈ। ਸਾਡੀ 24 ਆਵਰ ਸਾਡੀ ਔਨਲਾਈਨ ਸਰਵਿਸ ਹੋਇਆ ਕਰੇਗੀ ਕਿ ਬੱਚੇ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਹੋਵੇ, ਕਿਸੇ ਬੱਚੇ ਨੂੰ ਇਨਕੁਆਇਰੀ ਦੀ ਲੋੜ ਹੋਵੇ, ਇੱਥੋਂ ਤੱਕ ਕਿ ਅਸੀਂ ਕੁਛ ਪਿੰਡ ਵੀ ਅਡੋਪਟ ਕਰ ਰਹੇ ਹਾਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਮੁਤਾਬਕ। ਇਹ ਕਿਹਾ ਗਿਆ ਹੈ ਕਿ 50% ਗਰੋਸ ਇਨਰੋਲਮੈਂਟ ਰੇਸ਼ੋ ਚਾਹੀਦੀ ਹੈ, ਪੰਜਾਬ ਦੀ 29% ਇਨਰੋਲਮੈਂਟ ਰੇਸ਼ੋ ਹੈ, ਇਹ ਜਿਹੜਾ 21% ਦਾ ਟੀਚਾ ਜਿਹੜਾ ਹੈ ਇਹ ਸਿਰਫ ਤੇ ਸਿਰਫ ਓਪਨ ਯੂਨੀਵਰਸਿਟੀ ਕਰਵਾ ਸਕਦੀ ਹੈ। ਕਿਉਂਕਿ ਮੈਨੂੰ ਪਤਾ ਹੈ, ਮੇਰੀ ਵੀ ਬੈਕਗਰਾਉਂਡ, ਮੈਂ ਪਿੰਡ 'ਚੋਂ ਆਇਆ, ਪਿੰਡ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਕੋਲ ਸਾਡੇ ਭੈਣ ਭਰਾਵਾਂ ਕੋਲ ਇੰਨਾ ਪੈਸਾ ਵੀ ਨਹੀਂ ਹੈ, ਲੇਕਿਨ ਸਾਡੇ ਜਜ਼ਬਾ ਹੈ, ਅਸੀਂ ਕੁਛ ਕਰਨਾ ਚਾਹੁੰਦੇ ਹਾਂ, ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਇਹ ਜਿਹੜਾ ਜਜ਼ਬਾ ਹੈ, ਇਹ ਜਿਹੜੀ ਅੱਗੇ ਵਧਣ ਦੀ ਜਿਹੜੀ ਇਹ ਆਪਾਂ ਨੂੰ ਆਪਾਂ ਕੋਲ ਕੁਛ ਕਮੀ ਹੈ, ਉਹ ਹੈਗੀ ਹੈ ਨੌਲੇਜ ਨਹੀਂ ਹੈ। ਜੇ ਆਪਾਂ ਪ੍ਰੋਪਰ ਤਰੀਕੇ ਨਾਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਨੈਕ ਕਮੇਟੀ ਵਿੱਚ ਪੂਰਾ ਇੰਡੀਆ ਘੁੰਮਿਆ ਸਾਰਾ, ਮੈਂ USA ਵੀ ਜਾ ਕੇ ਆਇਆ, ਮੈਨੂੰ ਗਵਰਨਮੈਂਟ ਮੀਡੀਆ ਨੇ ਭੇਜਿਆ ਸੀਗਾ, ਪੈਨਸਿਲਵੇਨੀਆ ਸਟੇਟ ਚੱਕਰ ਲਾ ਕੇ ਆਇਆ, ਮੈਂ ਉੱਥੋਂ ਬਾਰੇ ਸੋਚਿਆ, ਲੋਕੀ ਕਰਕੇ ਰਹੇ ਆ, ਅਸੀਂ ਪਿੱਛੇ ਇਸ ਕਰਕੇ ਨਹੀਂ ਹੈ ਕਿ ਸਾਡੀ ਕਾਬਲੀਅਤ ਘੱਟ ਹੈ, ਅਸੀਂ ਪਿੱਛੇ ਇਸ ਕਰਕੇ ਹੈ ਕਿ ਸਾਨੂੰ ਮੌਕੇ ਨਹੀਂ ਮਿਲ ਰਹੇ, ਅਸੀਂ ਪਿੱਛੇ ਇਸ ਕਰਕੇ ਹੈ ਕਿ ਸਾਨੂੰ ਸਮਝ ਘੱਟ ਹੈ। ਐਜੂਕੇਸ਼ਨ ਜੇ ਹੈ, ਟੈਕਨੋਲੋਜੀ ਜੇ ਹੈ, ਜੇ ਅਸੀਂ ਘੱਟ ਕੀਮਤ ਕਰ ਰੱਖੀਏ, ਦੇਖੋ ਫਿਰ ਫਲੈਕਸੀਬਿਲਟੀ ਬੜੀ ਹੈ, 6 ਮਹੀਨੇ ਕੋਰਸ ਇਨਰੋਲ ਕਰ ਲਿਆ, ਇਹ ਨਹੀਂ ਕਿ 6 ਮਹੀਨੇ ਲੰਘ ਗਏ ਤਾਂ ਪੈਸੇ ਵਰਸ ਹੋ ਗਏ, 3 ਸਾਲ ਤਾਂ ਕਰ ਸਕਦੇ ਹੋ, ਇਹ 6 ਦਿਨ ਅੱਜ ਰੋਲ ਕਰ ਲਿਆ, ਨਹੀਂ ਟਾਈਮ ਲੱਗਿਆ ਅਗਲੇ ਸਾਲ ਅਗਲੇ ਵਾਰੀ ਸਹੀ, ਕੋਈ 3 ਸਾਲ ਤੱਕ ਇਹ ਕੋਰਸ, ਕੋਈ ਤੁਹਾਨੂੰ ਪੈਸਾ ਲੈਣਾ ਨਹੀਂ, 200 ਰੁਪਏ ਕੰਟੀਨਿਊਸ਼ਨ, 300 ਰੁਪਏ ਸਾਰੀ ਗੱਲ ਖਤਮ ਹੋ ਗਈ। ਅਸੀਂ ਡਿਗਰੀ ਕੋਰਸ ਹੈ, 6 ਸਾਲ 'ਚ ਕਰ ਸਕਦਾ ਬੰਦਾ, ਟਾਈਮ ਦੀ ਕੋਈ ਲਿਮਿਟ ਰੱਖੀ ਨਹੀਂ ਹੈ। ਇਸ ਕਰਕੇ ਇਹ ਯੂਨੀਵਰਸਿਟੀ ਤਾਕਤ ਜਿਹੜੀ ਹੈ ਉਹ ਟ੍ਰਡੀਸ਼ਨਲ ਯੂਨੀਵਰਸਿਟੀ ਜ਼ਿਆਦਾ ਹੈ, ਸਿਰਫ ਇਹ ਹੈ ਕਿ ਇਹਦਾ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਤੱਕ ਪਹੁੰਚਣਾ ਵਾ, ਕਿ ਲੋਕਾਂ ਤੱਕ ਪਹੁੰਚਣਾ ਵਾ ਕਿ ਵੀ ਆਪਾਂ। ਹਾਂਜੀ ਸਰ, ਪ੍ਰੋਸੀਜਰ ਕੀ ਹੈ ਐਡਮਿਸ਼ਨਸ ਦਾ? ਵਟ ਇਜ਼ ਦੀ ਪ੍ਰੋਸੀਜਰ ਫਾਰ ਗੈਟਿੰਗ ਐਡਮਿਸ਼ਨ? ਬਹੁਤ ਸੌਖਾ ਜੀ, ਬਹੁਤ ਸੌਖਾ ਹੈ ਕਿ ਇੱਕ ਅਸੀਂ ਸਾਡੀ ਵੈਬਸਾਈਟ ਹੈ, ਮੈਂ ਇੱਥੇ ਬੋਲ ਦਿੰਦਾ ਵਾਂ, PSOU, ਪੀ ਫੋਰ ਪੰਜਾਬ, ਐਸ ਫੋਰ ਸਟੇਟ, ਓ ਫੋਰ ਓਪਨ, ਯੂ ਫੋਰ ਯੂਨੀਵਰਸਿਟੀ, PSOU.AC.IN। ਹਰ ਚੀਜ਼ ਵੈਬਸਾਈਟ 'ਤੇ ਮੁਹੱਈਆ ਕਰਾਈ ਹੋਈ ਹੈ, ਉੱਥੇ ਜੋ ਕਲਿੱਕ ਕਰੋਗੇ ਤੁਹਾਨੂੰ ਐਡਮਿਸ਼ਨ ਸਟੈਪ ਆਜੂਗਾ, ਉਹਦੇ ਵਿੱਚ ਐਡਮਿਸ਼ਨ ਫਾਰਮ ਆਜੂਗਾ, ਘਰ ਬੈਠੇ ਹੀ ਔਨਲਾਈਨ ਦੇ ਵਿੱਚ ਤੁਸੀਂ ਜਿਹੜੇ ਮਰਜ਼ੀ ਬੈਂਕ ਰਾਹੀਂ ਜਿਹੜੀ ਰੋਲ ਕਰਨਾ, ਫੀਸ ਜਮ੍ਹਾਂ ਕਰਾਈ ਜਾ ਸਕਦੀ ਹੈ, ਤੁਹਾਡਾ ਸਰਟੀਫਿਕੇਟ ਹੈ ਉਹ ਆਪਣੇ ਆਪ ਅਪਲੋਡ ਹੋ ਜਾਣੇ ਆ, ਅਸੀਂ ਟਾਈ ਅਪ ਕੀਤਾ ਹੋਇਆ, ਤੁਹਾਡੇ ਸਰਟੀਫਿਕੇਟ ਵੇਰੀਫਿਕੇਸ਼ਨ ਹੋ ਜਾਏਗੀ,
ਵੇਰੀਫਿਕੇਸ਼ਨ ਹੋਣ ਤੋਂ ਬਾਅਦ ਤੁਹਾਨੂੰ ਜੋ ਤੁਹਾਡੀ ਇਨਰੋਲਮੈਂਟ ਹੋ ਗਈ ਤੁਹਾਨੂੰ ਕਾਰਡ ਆ ਜਾਏਗਾ ਆਪਣੇ ਆਪ ਹੀ, ਤੁਹਾਨੂੰ ਵਟਸਐਪ ਮੈਸੇਜ ਵੀ ਆਊਗਾ, ਉਹ ਕਾਰਡ ਜਦੋਂ ਪਹੁੰਚ ਗਿਆ ਤੁਹਾਡੇ ਕੋਲ ਪਹੁੰਚ ਗਿਆ, ਉਸ ਤੋਂ ਬਾਅਦ ਤੁਹਾਨੂੰ ਅਸੀਂ ਸਟੱਡੀ ਮਟੀਰੀਅਲ ਤੁਹਾਡੇ ਨਾਂ ਦੇ ਉੱਤੇ ਲਿੰਕ ਬਣਾਵਾਂਗੇ ਆਪਾਂ, ਉਹ ਅਸੀਂ ਖੋਲੋਗੇ, ਬੱਚੇ ਨੂੰ ਅਕਸੈਸੀਬਿਲਟੀ ਹੋ ਜੂਗੀ, ਜਿਹੜਾ ਵਿਸ਼ਾ ਪੜ੍ਹ ਰਿਹਾ ਹੈ ਉਹਦਾ ਸਾਰਾ ਲਿਖਣ ਮਟੀਰੀਅਲ ਆ ਜੂਗਾ, ਫਿਰ ਅਸੀਂ ਉਹਨੂੰ ਐਲੋਵੇਟ ਕਰਾਂਗੇ ਕਿ ਭਾਈ ਇਹ ਕਿਤਾਬ ਤੈਨੂੰ ਦੇਤੀ, ਪੁਸਤਕ ਦੇਤੀ ਪੜ੍ਹ, ਜੇ ਤੈਨੂੰ ਕਿਸੇ ਲੈਵਲ ਦੀ ਮੁਸ਼ਕਲ ਆਉਂਦੀ ਹੈ ਆਹ ਫਲਾਣਾ ਸੈਂਟਰ ਹੈ ਉੱਥੇ ਜਾ ਕੇ ਤੂੰ ਪੜ੍ਹ। ਬੱਚਾ ਕਹਿੰਦਾ ਜੀ ਕਿ ਵੀ ਮੈਂ ਉੱਥੇ ਕਦੋਂ ਜਾਣਾ, ਛੁੱਟੀ ਵਾਲੇ ਦਿਨ ਚਲ ਜੇ, ਸ਼ਨੀਵਾਰ ਐਤਵਾਰ ਅਸੀਂ ਖੋਲਾਂਗੇ ਆਪਾਂ ਸਿਸਟਮ ਕਰਕੇ। ਜੇ ਬੱਚੇ ਲੱਗਦਾ ਕਿ ਨਹੀਂ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਇੱਕ ਸਿਸਟਮ ਰੱਖਿਆ ਬੱਚਿਆਂ ਦੀ ਗ੍ਰੀਵੈਂਸੀਜ਼ ਵਾਸਤੇ, ਉੱਥੇ ਆਪਣਾ ਮੈਸੇਜ ਛੱਡਣਗੇ ਸਾਡੇ, ਆਪਾਂ ਕੋਨੈਕਟ ਕਰਾਂਗੇ ਉਹਨਾਂ ਨੂੰ ਵੀ ਆਹ ਤੁਹਾਡੀ ਦਿੱਕਤ ਹੈ, ਪ੍ਰੋਪਰ ਤੁਹਾਡਾ ਸਾਰਾ ਮਕੈਨੀਕਲੀ ਜਿਹੜਾ ਆਪਾਂ ਆਮ ਸਾਰਾ ਔਨਲਾਈਨ ਕਰਾਂਗੇ, ਪੇਪਰ ਜਿਹੜੇ ਅਲਟੀਮੇਟ ਸੈਂਟਰ ਬਣ ਕੇ ਲੱਗੇ ਪੇਪਰ ਹੋਣਗੇ। ਹਾਲੇ ਤਾਂ ਅਸੀਂ ਟ੍ਰੈਡੀਸ਼ਨਲ ਸਿਸਟਮ ਚੱਲ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ 2-4 ਸਾਲਾਂ 'ਚ ਮੇਰਾ ਆਪਣੀ ਇੱਛਾ ਹੈ ਕਿ ਰੱਬ ਸੁੱਖ ਰੱਖੇ ਗੁਰੂ ਨਾਨਕ ਸਾਹਿਬ ਦੀ ਮਿਹਰ ਹੋਵੇ, ਅਸੀਂ ਟੋਟਲ ਸਿਸਟਮ ਔਨਲਾਈਨ ਕਰ ਦੇਣਾ, ਜਿਵੇਂ ਬਾਹਰਲੇ ਕਿਤਾਬਾਂ ਦੇ ਵਿੱਚ ਕਿਤਾਬਾਂ ਖੋਲ ਕੇ ਪੜ੍ਹਦੇ ਹੋ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਬੱਚਾ ਉਹੀ ਪਾਸ ਕਰ ਸਕਦਾ ਵਾ ਜਿਹਨੇ ਕੁਝ ਪੜ੍ਹਿਆ ਹੋਊਗਾ। ਮਿਹਨਤ ਲੱਗੂਗੀ ਸਾਡੀ, ਕੁਛ ਸਮਾਂ ਲੱਗੂਗਾ, ਲੇਕਿਨ ਹੌਲੀ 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 ਆਪਾਂ ਉਸ ਲੈਵਲ ਤੇ ਪਹੁੰਚਣਾ ਜਾ ਰਹੇ ਹਾਂ, ਇਹ ਸਾਡਾ ਪ੍ਰੋਸੀਜਰ ਹੈ। ਸਰ ਮੈਂ ਗਰੀਬ ਨਹੀਂ ਕਹਾਂਗਾ, ਜੋ ਜ਼ਰੂਰਤਮੰਦ ਬੱਚੇ ਹੁੰਦੇ ਨੇ ਉਹਨਾਂ ਦੇ ਵਾਸਤੇ ਤੁਹਾਡੀ ਓਪਨ ਯੂਨੀਵਰਸਿਟੀ ਸਕਾਲਰਸ਼ਿਪ ਦੀ ਕੀ ਸਕੀਮਸ ਆਫਰ ਕਰਦੀ ਹੈ? ਇੱਕ ਵਾਰ ਤੁਹਾਨੂੰ ਸ਼ੁਰੂ ਤੋਂ ਦੱਸਿਆ ਹੈ ਕਿ 550 ਵਿਦਿਆਰਥੀ ਨੂੰ ਤਾਂ ਬਿਲਕੁਲ ਫਰੀ, ਪਹਿਲੇ 550 ਵਿਦਿਆਰਥੀ ਅਸੀਂ ਕੋਰਸ ਕੀਤੇ, ਕਿਸੇ ਕੋਰਸ ਵਿੱਚ 20 ਹੈ, ਕਿਸੇ 25 ਹੈ ਬੱਚੇ, ਜਿਹੜਾ ਬੱਚਾ ਇਕਨੋਮਿਕਲ ਵੀਕਰ ਸੈਕਸ਼ਨ ਬੱਚਾ ਉਹਨਾਂ ਨੂੰ ਕੋਈ ਕੋਈ ਫੀਸ ਨਹੀਂ ਲੈਣੀ ਉਹਨਾਂ ਨੂੰ, ਇੱਕ ਤਾਂ ਆਪਾਂ ਇਹ ਕਰ ਰਹੇ। ਦੂਸਰਾ, ਪੰਜਾਬ ਸਰਕਾਰ ਦੀ ਸਟੇਟ ਲੈਵਲ ਦੀ, ਨੈਸ਼ਨਲ ਲੈਵਲ ਦੀ ਜਿੰਨੇ ਵੀ ਸਕੋਲਰਸ਼ਿਪਸ ਹੈ ਸਾਰੀ ਯੂਨੀਵਰਸਿਟੀ ਅਵੇਲੇਬਲ ਸਾਡੇ ਚੱਲੇ ਹੈ। ਇਸ ਤੋਂ ਇਲਾਵਾ ਜਿਹੜੇ ਮੈਰਿਟ, ਜਿਹੜੇ 10ਵੀਂ ਮੈਟ੍ਰਿਕ ਪੋਸਟ ਸਕੋਲਰਸ਼ਿਪ ਹੈ SC ST ਵਾਸਤੇ, ਆਪਣੇ ਭਰਾਵਾਂ ਵਾਸਤੇ ਹੈ, ਉਹ ਸਕੋਲਰਸ਼ਿਪ ਵੀ ਜਿਹੜੀ ਸਾਡੀ ਵੇਵ ਕੀਤੀ ਜਾਊਗੀ। ਟੋਟਲ ਅਸੀਂ ਉਸ ਤਰੀਕੇ ਨਾਲ ਆਪਾਂ ਕੀਤਾ, ਇਹ ਸਾਡੇ ਸਕੋਲਰਸ਼ਿਪ ਜਿਹੜੀਆਂ ਬਾਕੀ ਜੋ ਯੂਨੀਵਰਸਿਟੀ ਵਾਲੇ ਕਰ ਰਹੇ ਹੈ ਉਹ ਤਾਂ ਕਰ ਹੀ ਰਹੇ ਹੈ, ਇਸ ਤੋਂ ਇਲਾਵਾ ਵੀ ਅਸੀਂ ਕੁਛ ਬੱਚਿਆਂ ਨੂੰ ਫਰੀ ਐਜੂਕੇਸ਼ਨ ਵੀ ਦੇ ਰਹੇ। ਸਾਡੇ ਦੇਸ਼ ਵਿੱਚ ਸਰ ਬੇਰੁਜ਼ਗਾਰ ਬਹੁਤ ਜ਼ਿਆਦਾ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਜਿਹੜੇ ਬੱਚੇ ਓਪਨ ਯੂਨੀਵਰਸਿਟੀ ਦੇ ਵਿੱਚ ਕੋਰਸਿਸ ਕੰਪਲੀਟ ਕਰ ਲੈਂਦੇ ਹਨ ਉਹਨਾਂ ਦੇ ਵਾਸਤੇ ਜੋਬ ਓਪਰਚੁਨਿਟੀਜ਼ ਕਿੰਨੀਆਂ ਕੁ ਨੇ, ਵਿਸਤਾਰ ਨਾਲ ਦੱਸੋਗੇ? ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਜਿਹੜਾ ਸਾਡਾ ਯੂਨੀਵਰਸਿਟੀ ਦਾ ਆਧਾਰ ਹੈ ਨਾ, ਉਹ ਆਧਾਰ ਹੀ ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਕਿੱਲ ਜਿਹੜੀ ਹੈ, ਜਿਹੜੀ ਉਹਨਾਂ ਦੇ ਵਿੱਚ ਜਿਹੜੀ ਗੁਣ ਹੈ, ਜੇ ਆਪਾਂ ਗੁਣ ਵਧਾ ਦਈਏ ਕਿਸੇ ਬੱਚੇ ਦੇ ਵਿੱਚ, ਤੁਸੀਂ ਜੇ ਧਿਆਨ ਦੇਖੋਗੇ ਵੈਬਸਾਈਟ ਜਾਓਗੇ ਉਹਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਕੋਰਸਿਸ ਹੈਗੇ ਆ ਉਹ ਸਾਰੇ ਕੋਰਸ ਇਕੱਲਾ ਇਕੱਲਾ ਕੋਰਸ ਜਿਹੜਾ ਤੁਹਾਨੂੰ ਜੋਬ ਦਵਾਉਣ ਵਾਲਾ। ਫਿਰ ਅਸੀਂ ਇੰਡਸਟਰੀ ਨਾਲ ਟਾਈ ਅਪ ਕਰਨ ਲੱਗੇ ਹਾਂ, ਈਵਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇੰਡਸਟਰੀ ਵਾਲੇ ਬੰਦੇ ਵਿੱਚ ਬਾਕੀ ਸਾਨੂੰ ਬੈਠਣ ਉਹਨਾਂ ਦੀ, ਅਸੀਂ ਪਲੇਸਮੈਂਟ ਵਾਅਦਾ ਨਹੀਂ ਕਰ ਰਹੇ, ਲੇਕਿਨ ਪਲੇਸਮੈਂਟ ਵਾਸਤੇ ਬੱਚਿਆਂ ਦੀ ਨੌਕਰੀਆਂ ਵਾਸਤੇ ਅਸੀਂ ਜੋ ਵੀ ਇਨਫੋਰਮੇਸ਼ਨ ਚਾਹੀਦੀ ਹੈ ਉਹ ਕਲੈਕਟ ਕਰਕੇ ਅਸੀਂ ਵੈਬਸਾਈਟ 'ਤੇ ਪਾ ਰਹੇ ਹਾਂ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਵੀ ਕਿਹੜੀ ਚੀਜ਼ ਜਿਹੜੀ ਹੈ ਆਪਾਂ ਕੀ ਕਰੀਏ ਅਤੇ ਕਿਸ ਤਰੀਕੇ ਦੇ ਸਾਨੂੰ ਰੁਜ਼ਗਾਰ ਹੈ ਮਿਲ ਸਕਦੇ ਆ। ਅਸੀਂ ਇੱਥੇ ਗੱਲ ਨਹੀਂ ਕਰ ਰਹੇ, ਨੌਕਰੀ ਵਾਸਤੇ ਤਿਆਰ ਕਰਨਾ ਇੱਕ ਗੱਲ ਹੈ, ਨੌਕਰੀਆਂ ਦੇਣ ਵਾਸਤੇ ਤਿਆਰ ਕਰਨਾ ਅਲੱਗ ਗੱਲ, ਅਸੀਂ ਐਂਟਰਪ੍ਰਨਿਓਰ ਵੀ ਬਣਾਉਣੇ ਹੈ, ਅਸੀਂ ਇਹੋ ਜਿਹੇ ਬੰਦੇ ਤਿਆਰ ਕਰਨੇ ਹੈ ਜਿਹਦੇ ਵਿੱਚ ਉਹ ਨੌਕਰੀਆਂ ਕਾਹ ਦੇਣ, ਇੱਕ ਨੂੰ ਇਕੱਲਾ 4 ਬੰਦਾ ਨਾ ਨੌਕਰੀ ਦੇਵੇ, ਆਪ ਨੌਕਰੀ ਲੈਣੀ ਹੈ ਜੋਬ ਵਾਸਤੇ ਤਿਆਰ ਕਰ ਰਹੇ ਹਾਂ, ਜੋਬ ਕਿੱਥੇ ਕਰਨੀ ਹੈ, ਇੰਡਸਟਰੀ 'ਚ ਕਰਨੀ ਹੈ, ਸਰਵਿਸ ਸੈਕਟਰ ਕਰਨੀ ਹੈ, ਉਹਦੇ ਤਿਆਰ ਕਰ ਰਹੇ ਹਾਂ, ਸੈਲਫ ਇੰਪਲੋਇਮੈਂਟ ਵਾਸਤੇ ਕੀਤੇ ਜਾ ਰਿਹਾ, ਔਰ ਆਪਣਾ ਕਿੱਤਾ ਸ਼ੁਰੂ ਕਰਨਾ ਹੋਵੇ ਉਸ ਕੀ ਕਰਨਾ ਚਾਹੀਦਾ ਵਾ, ਐਂਟਰਪ੍ਰਨਰਸ਼ਿਪ ਦਾ ਜੋ ਆਪਣੇ ਆਪ ਤਿਆਰ ਕਰਨਾ ਉਹ ਵੀ ਆਪਾਂ ਕਰ ਰਹੇ ਹਾਂ। ਈਵਨ ਆਪਾਂ ਯੂਨੀਵਰਸਿਟੀ ਨਾਲ ਕੋਈ ਐਸੇ ਵੀ ਪ੍ਰਾਈਵੇਟ ਸੰਸਥਾਵਾਂ ਹੈਗੀਆਂ ਨੇ, ਪ੍ਰਾਈਵੇਟ ਕੰਪਨੀਜ਼ ਨੇ ਜੋ ਜੁੜੀਆਂ ਹੋਣ ਤਾਂ ਕਿ ਸਟੂਡੈਂਟਸ ਨੂੰ ਓਪਰਚੁਨਿਟੀ ਮਿਲ ਸਕੇ? ਬਿਲਕੁਲ ਜੀ, ਅਸੀਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਮੈਂ ਜਿਹਦਾ ਕਾਮਨਵੈਲਥ ਕੰਟਰੀਜ਼ ਨੇ ਅਸੀਂ ਟਾਈ ਅਪ ਕੀਤਾ ਵਾ, ਇਸੇ ਤਰੀਕੇ ਨਾਲ ਹੀ ਅਸੀਂ ਹੁਣ ਇੰਡਸਟਰੀ ਦੇ ਕੋਲ ਜਾ ਰਹੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਹਾਲੇ ਅਸੀਂ ਫਾਈਨਲ ਸਟੇਜ 'ਤੇ ਪਹੁੰਚੇ ਹੋਏ ਹਾਂ, ਕੁਛ ਇੱਕ ਇੰਡਸਟਰੀਆਂ ਨਾਲ ਆਪਾਂ ਟਾਈ ਅਪ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਉਹ ਸਾਨੂੰ ਗਾਈਡ ਕਰਨਗੇ ਕਿ ਕਿੱਦਾਂ ਦੇ ਆਪਾਂ ਨੂੰ ਚਾਹੀਦੇ ਬੱਚੇ, ਉਹ ਫਿਰ ਬਕਾਇਦਾ ਵੈਬਸਾਈਟ 'ਤੇ ਪਾਉਣਗੇ ਆਪਾਂ ਕਿ ਫਲਾਣੀ ਕੰਪਨੀ ਦਾ ਟਾਈ ਅਪ ਹੈਗਾ, ਸਾਡੇ ਬੱਚੇ ਇਹ ਪੜ੍ਹਾਈ ਕਰਨ ਤੋਂ ਬਾਅਦ ਉੱਥੇ ਉਹਨਾਂ ਨੂੰ ਪ੍ਰਾਥਮਿਕਤਾ ਦਿੱਤੀ ਜਾਊਗੀ, ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ ਕਿ ਤਾਂ ਕਿ ਉਹ ਆ ਕੇ ਨੌਕਰੀ ਲੈ ਸਕੇ। ਸਰ ਲਾਸਟ ਵਿੱਚ ਤੁਹਾਡੇ ਕੋਲ ਪੁੱਛਣਾ ਚਾਹਾਂਗੇ ਕਿ ਤੁਸੀਂ
सुझाव कह लो संदेश कह लो जो भी पंजाब ही नहीं हिंदुस्तान दे जो फॉलोअर्स ने वो देख रहे हैं संदेश देना चाहोगे उन्हें मैं तो सब तो पहला तो मैं ये सब नु अपील करना चाहांगा कि साड़ी यूनिवर्सिटी की वैबसाइट जी है psou.ac.in तुसे तो जरूर जाओ थानू वैबसाइट देख के पता लगेगा कि बहुत सारे पलंगा असी पुट रहे हैं। दूजी गल जेडे कोर्स असी किए हैं मैं अपने विद्यार्थियों को दसना चाहना है कि 21वीं सदी जी है उसके मार्केट फोर्सिस अप्लाई हो रही हैं। जे अपने को काबिलियत है अपने को गुण है किसी चीज़ का अपनी कीमत पेगी जे अपने को काबिलियत नहीं है सानू किसी ने पूछना नहीं और पढ़ाई ही एक तरीका है जिदे अपनी मैं गरीबी नहीं कहता मैं कहना कि जिमें गुरु नानक साहब रोशनी की ना आप अंधेरे च बैठे हैं किसी भी किस्म की सानू गुरु तेग बहादुर जी कहते हैं चिंता नहीं करनी अपनी लेकिन आप चिंतन करना जरूर है आप सोचना जरूर है सोचना की है आप कर रहे हैं कि असी रेगुलर तौर पर जो वैबसाइट देखोगे तो साढ़े बच्चों मैं ये कहना चाहना है अपनी काबिलियत बढ़ाओ मेहनत करने की आदत पाई है आप हालात जिदा के मर्जी हो जे मेरे च हुनर आऊगा मैं उसका काम मैं जॉब करनी पै जाएगी 8 घंटे बाद मैं घंटा ला देव 2 घंटे ला लवान लेकिन मन च प्रण करके कुछ करना है वो असी करांगे फिर बहुत सारे मेरे साढ़े परिवार है बच्चे है वो विदेश पढ़ना चाहते हैं अपने वीजे रिलीज करते बैठे हुए हैं वो जो वीजा वेट करने चाहते हैं उत्थे जाना चाहते हैं तो मैं उन्होंने कहना कि उत्थे करना आपां की है जो उत्थे करना वा जेडे कोर्स करने तुसीं उत्थे इत्थे मिलते पए है जे जाना भी है इत्थों तैयार करके जाओ जिन्होंने वीजा डिले हो रहा है घबराने की गल नहीं है उस तो अलावा 2 महीने 6 महीने रुको पे है वो 6 महीने से कोर्स कर लो ताकि उस कोर्स में तुहानू उत्थे फायदा हो जाए आप हर चीज़ की गल कर समझते हैं फिर तुहाडा भुख भविख बच्चों का भविख हो देखो उन्हें उज्जवल करने वास्ते उन्हें खुशहाल बनाने वास्ते हर संभव कोशिश असं करांगे और अपना कीमती वक्त जो जो समा बर्बाद ना करिए आप इस यूनिवर्सिटी के विच एनरोल करिए और उस तो बाद एनरोल करने तो बाद तुहाडी काबिलियत भी वधूगी और मैं यकीनी तौर पर कह सकता वा मैनूं अटल विश्वास है अपने कोर्सिज उत्ते भी और बाबे नानक की मेहर होगी ये यूनिवर्सिटी के जिहड़ा बच्चा दाखला लाऊगा उन्हें किसी किस्म की कोई कमी नहीं आने वाली ये मेरा अपना एक विश्वास है मेरी एक धारणा है मैं समझा कि यह यूनिवर्सिटी है ये जगत बाबे गुरु नानक नाम से हुई है तो जिहड़ा बंदा भी लड़ फड़ता बाबे का जिंदगी च यह नहीं उसका कामयाबी उन्हें चुमे दे लास्ट में आपके लिए एक फिर शेर है ये दुनिया किसी जालिम की दमशाद नहीं होती ये दुनिया किसी जालिम की दमशाद नहीं होती और रहमत कभी ऐशों की मोहताज नहीं होती ऐ बसर किसी शहर का क्या खूब है मिसरा कि अल्लाह की लाठी में आवाज नहीं होती कि अल्लाह की लाठी में आवाज नहीं होती। नमस्कार सर, थैंक यू।